2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ 100 ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀ ਪਰ ਜਿੱਤੀਆਂ ਸਿਰਫ 20 ਸੀਟਾਂ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵਿਰੋਧੀ ਧਿਰ ਵਿੱਚ ਹੀ ਸਬਰ ਕਰਨਾ ਪਿਆ ਅਤੇ ਆਮ ਆਦਮੀ ਪਾਰਟੀ ਦੇ 20 ਸੀਟਾਂ 'ਤੇ ਸਿਮਟ ਜਾਣ ਦਾ ਮੁੱਖ ਕਾਰਨ ਮੰਨਿਆ ਜਾਣ ਲੱਗਿਆ ਕਿ ਆਮ ਆਦਮੀ ਪਾਰਟੀ ਵੱਲੋਂ 2017 ਵਿੱਚ ਮੁੱਖ ਮੰਤਰੀ ਦਾ ਚਿਹਰਾ ਪੇਸ਼ ਹੀ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਆਪਣੀਆਂ ਗਲਤੀਆਂ ਤੋਂ ਸਬਕ ਸਿੱਖਦੀ ਦਿਖਾਈ ਦੇ ਰਹੀ ਹੈ ਅਤੇ ਭਗਵੰਤ ਮਾਨ ਨੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ 2022 ਦੀਆਂ ਚੋਣਾਂ ਲਈ ਵੱਡਾ ਐਲਾਨ ਕਰ ਦਿੱਤਾ ਹੈ। ਭਗਵੰਤ ਮਾਨ ਦਾ ਕਹਿਣਾ ਹੈ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਆਪਣੇ ਮੁੱਖ ਮੰਤਰੀ ਉਮੀਦਵਾਰ ਦੇ ਚਿਹਰੇ ਦਾ ਐਲਾਨ ਕਰ ਦੇਵੇਗੀ, ਜਿਸ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਸਰਵੇ ਕੀਤਾ ਜਾਏਗਾ ਅਤੇ ਜਿਸ ਨੂੰ ਲੋਕ ਚਾਹੁਣਗੇ ਉਸੇ ਨੂੰ ਉਮੀਦਵਾਰ ਦਾ ਚਿਹਰਾ ਬਣਾਇਆ ਜਾਏਗਾ। ਦਿੱਲੀ ਦੇ ਵਿੱਚ ਤੁਹਾਡੇ ਵੱਲੋਂ ਵਾਰ ਵਾਰ ਇਹ ਕਿਹਾ ਗਿਆ ਕਿ ਭਾਜਪਾ ਆਪਦਾ ਚਿਹਰਾ ਨਹੀਂ ਦਿਖਾ ਰਹੀ, ਕੀ 2022 ਦੇ ਵਿੱਚ ਚਿਹਰਾ ਤੁਸੀਂ ਦਿਖਾਓਗੇ? ਬਿਲਕੁਲ ਦਿਖਾਵਾਂਗੇ। ਸਿੱਖ ਚਿਹਰਾ ਚਾਹੁੰਦੇ ਆ? ਦੇਖੋ ਜੀ, ਤੁਸੀਂ ਇਹ ਤਾਂ ਪਾਰਟੀ ਡਿਸਾਈਡ ਕਰੂਗੀ, ਕਿਰਪਾ ਕਰਕੇ ਤੁਸੀਂ ਸਵਾਲ ਕਰੋ, ਮੈਨੂੰ ਜਵਾਬ ਨਾ ਦਿਓ, ਠੀਕ ਹੈ ਨਾ? ਪਾਰਟੀ ਡਿਸਾਈਡ ਕਰੂਗੀ, ਜਿਹੜਾ ਵੀ ਜਿਹਨੂੰ ਵੀ ਲੋਕ ਸਰਵੇ ਕਰਾਵਾਂਗੇ, ਜਿਹਨੂੰ ਵੀ ਲੋਕ ਚਾਹੁਣਗੇ, ਠੀਕ ਹੈ ਨਾ? ਅਸੀਂ ਆਪ ਖੁਦ ਇਸ ਗੱਲ 'ਤੇ ਮੰਨਦੇ ਹਾਂ। ਦੇਖੋ, ਕਹਿੰਦੇ ਜਿਹਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਸੋ ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ, ਪਰ ਗਲਤੀਆਂ ਦੁਬਾਰੇ ਨਹੀਂ ਹੋਣੀਆਂ ਚਾਹੀਦੀਆਂ, ਗਲਤੀਆਂ ਤੋਂ ਸਿੱਖਾਂਗੇ।